ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਾਂਝਾ ਟੀਵੀ। ਮੈਂ ਹਾਂ ਤੁਹਾਡੇ ਨਾਲ ਅਰਸ਼ਦੀਪ ਤੇ ਤੁਹਾਡਾ ਸਾਰਿਆਂ ਦਾ ਇਸ ਖਾਸ ਪੇਸ਼ਕਸ਼ ਦੇ ਵਿੱਚ ਸਵਾਗਤ ਹੈ। ਜਦੋਂ ਵੀ ਘਰੋਂ ਬਾਹਰ ਜਾਈਏ, ਗਰੋਸਰੀ ਦੇ ਲਈ ਜਾਈਏ, ਸ਼ਾਪਿੰਗ ਦੇ ਲਈ ਜਾਈਏ, ਇੱਕ ਹੀ ਗੱਲ ਮੂੰਹੋਂ ਨਿਕਲਦੀ ਹੈ, ਹਾਏ ਮਹਿੰਗਾਈ। ਤੇ ਕੈਨੇਡਾ ਦੇ ਵਿੱਚ ਮਹਿੰਗਾਈ, ਬਿਲਕੁਲ ਕੈਨੇਡਾ ਦੇ ਵਿੱਚ ਮਹਿੰਗਾਈ ਦਰ ਨੇ ਬੀਤੇ 18 ਸਾਲ ਦੇ ਰਿਕਾਰਡ ਤੋੜੇ ਹੈ ਤੇ ਸਤੰਬਰ ਦੇ ਵਿੱਚ ਸਾਲਾਨਾ ਮਹਿੰਗਾਈ ਦਰ 4.4% ਦਰਜ ਕੀਤੀ ਗਈ ਹੈ। ਚਾਹੇ ਇਸ ਵਾਰ ਮਹਿੰਗਾਈ ਦਾ ਸਿਹਰਾ ਕੋਵਿਡ ਨੂੰ ਦਿੱਤਾ ਜਾ ਰਿਹਾ ਹੈ, ਪਰ ਫਿਰ ਵੀ ਮਹਿੰਗਾਈ ਤਾਂ ਵਧੀ ਹੈ। ਮੁੱਖ ਤੌਰ ਤੇ ਟਰਾਂਸਪੋਰਟੇਸ਼ਨ, ਰਿਹਾਇਸ਼ ਤੇ ਖਾਣ ਪੀਣ ਦੀਆਂ ਚੀਜ਼ਾਂ ਦੀ ਕੀਮਤ ਵਿੱਚ ਹੋਏ ਵਾਧੇ ਨੇ ਮਹਿੰਗਾਈ ਦਰ ਵਿੱਚ ਇਜ਼ਾਫਾ ਕੀਤਾ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਟਰਾਂਸਪੋਰਟੇਸ਼ਨ ਇੰਡੈਕਸ, ਜਿਸ ਵਿੱਚ ਗੈਸ ਦੀਆਂ ਕੀਮਤਾਂ ਵੀ ਸ਼ਾਮਿਲ ਹੈ, ਵਿੱਚ 9% ਤੋਂ ਵੱਧ ਦਾ ਵਾਧਾ ਹੋਇਆ। ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲਮ ਦਾ ਕਹਿਣਾ ਹੈ ਕਿ ਮਹਿੰਗਾਈ ਉਮੀਦ ਦੇ ਨਾਲੋਂ ਵੱਧ ਸਮੇਂ ਦੇ ਲਈ ਰਹਿ ਸਕਦੀ ਹੈ। ਬੈਂਕ ਆਫ ਕੈਨੇਡਾ ਦੇ ਵੱਲੋਂ ਆਪਣੀਆਂ ਵਿਆਜ ਦਰਾਂ ਪਹਿਲਾਂ ਜਿੰਨੀਆਂ ਰੱਖੀਆਂ ਗਈਆਂ ਤੇ ਇਹਨਾਂ ਵਿੱਚ ਕੋਈ ਵੀ ਵਾਧਾ ਦਰਜ ਨਹੀਂ ਕੀਤਾ ਗਿਆ। ਬੈਂਕ ਨੇ ਚੇਤਾਵਨੀ ਦਿੱਤੀ ਹੈ ਕਿ ਮਹਾਮਾਰੀ ਦੀ ਚੌਥੀ ਵੇਵ ਦੇ ਕਾਰਨ ਤੇ ਸਪਲਾਈ ਵਿੱਚ ਵਿਘਨ ਪੈਣ ਦੇ ਨਾਲ ਆਰਥਿਕ ਰਿਕਵਰੀ ਦੇ ਵਿੱਚ ਅੜਿੱਕਾ ਪੈ ਸਕਦਾ ਹੈ। ਬੈਂਕ ਵੱਲੋਂ ਆਪਣੀਆਂ ਵਿਆਜ ਦਰਾਂ 0.25% ਉੱਤੇ ਰੱਖਣ ਦਾ ਫੈਸਲਾ ਕੀਤਾ ਗਿਆ ਤੇ ਬੈਂਕ ਨੇ ਆਪਣੇ ਫੈਸਲੇ ਦੇ ਵਿੱਚ ਆਖਿਆ ਕਿ ਹਾਲ ਦੀ ਘੜੀ ਰਿਕਵਰੀ ਜਾਰੀ ਹੈ, ਜਿਸ ਲਈ ਮੁਦਰਾ ਸੰਬੰਧੀ ਵਿਲੱਖਣ ਨੀਤੀ ਦੀ ਲੋੜ ਹੈ। ਇਸ ਤੋਂ ਪਹਿਲਾਂ ਪ੍ਰਾਪਤ ਜਾਣਕਾਰੀ ਦੇ ਅਨੁਸਾਰ ਅਰਥ ਸ਼ਾਸਤਰੀਆਂ ਨੂੰ ਉਮੀਦ ਸੀ ਕਿ ਬੈਂਕ ਆਪਣੀਆਂ ਵਿਆਜ ਦਰਾਂ ਪਹਿਲਾਂ ਵਾਂਗ ਹੀ 0.2% ਉੱਤੇ ਹੀ ਰਹਿਣ ਦੇਵੇਗਾ ਤੇ ਇਸੇ ਤਰ੍ਹਾਂ ਹੋਇਆ। This morning we announced that after more than a year and a half, we are ending quantitative easing. We undertook QE first to help restore market functioning and then to boost our monetary policy stimulus. Since last October, in line with progress in Canada's economic recovery, we have been gradually reducing the pace of our QE purchases. With the economy once again growing robustly, Governing Council judged the QE is no longer needed. This means we will stop growing our holdings of Government of Canada bonds. But let me remind you that the significant stimulus we have injected through QE remains in place. We're just not adding to it. We call this the reinvestment phase. In this phase, we will purchase bonds only to replace those that are maturing so that our overall holdings of Government of Canada bonds remain roughly stable over time. The end of QE comes as increasing vaccination rates are enabling continued progress in the economic recovery in Canada and around the world. While new complications of reopening continue to crop up and they are boosting the prices of many globally traded goods, I'm struck by how much progress our economy has made since the start of the crisis. We've come a long way. And our forecast is for an increasingly healthy economy, even if these complications are going to be with us for a while longer. ਪਰ ਬੈਂਕ ਦੀ ਅਰਥਚਾਰੇ ਬਾਰੇ ਕੀ ਰਾਏ ਹੈ, ਇਹ ਜਾਣਨ ਦੀ ਸਾਰੇ ਤਾਂਘ ਲਗਾਈ ਬੈਠੇ ਹੈ। ਵਿਆਜ ਦਰਾਂ ਬਾਰੇ ਫੈਸਲਾ ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮੈਕਲਮ ਦੇ ਵੱਲੋਂ ਦਿੱਤੇ ਜਾਣ ਵਾਲੇ ਭਾਸ਼ਣ ਤੋਂ ਪਹਿਲਾਂ ਆ ਰਿਹਾ ਸੀ। ਦ ਬੈਂਕ ਆਫ ਕੈਨੇਡਾ ਦਾ ਕਹਿਣਾ ਹੈ ਕਿ ਉਹ ਆਪਣੀਆਂ ਵਿਆਜ ਦਰਾਂ ਉਦੋਂ ਤੱਕ ਜ਼ੀਰੋ ਦੇ ਨੇੜੇ ਤੇੜੇ ਰੱਖੇਗਾ ਜਦੋਂ ਤੱਕ ਅਰਥਚਾਰਾ ਇਹਨਾਂ ਨੂੰ ਵਾਧੇ ਨੂੰ ਸਾਂਭਣ ਜੋਗਾ ਨਹੀਂ ਹੋ ਜਾਂਦਾ। ਅਜਿਹਾ 2022 ਦੇ ਦੂਜੇ ਅੱਧ ਤੋਂ ਪਹਿਲਾਂ ਹੋਣ ਦੀ ਕੋਈ ਉਮੀਦ ਨਹੀਂ ਸੀ। ਸੈਂਟਰਲ ਬੈਂਕ ਨੇ ਇਸ ਸਾਲ ਜੁਲਾਈ ਵਿੱਚ ਆਰਥਿਕ ਵਿਕਾਸ ਦੀ ਉਮੀਦ ਛੱਡ ਦਿੱਤੀ ਸੀ ਤੇ ਉਸ ਸਮੇਂ ਬੈਂਕ ਨੇ ਆਖਿਆ ਸੀ ਕਿ 2021 ਦੇ ਵਿੱਚ ਅਰਥਚਾਰੇ ਦੇ 6% ਤੱਕ ਵਿਕਾਸ ਕਰਨ ਦੀ ਸੰਭਾਵਨਾ, ਜੋ ਕਿ ਪਹਿਲਾਂ ਕੀਤੀ ਗਈ ਇਸ ਦੀ 6.5% ਦੀ ਪੇਸ਼ੇਨਗੋਈ ਤੋਂ ਘੱਟ ਸੀ। 2022 ਦੇ ਲਈ ਬੈਂਕ ਵੱਲੋਂ 4.6% ਵਿਕਾਸ ਦੀ ਸੰਭਾਵਨਾ ਦੀ ਪੇਸ਼ੇਨਗੋਈ ਕੀਤੀ ਗਈ ਹੈ, ਜੋ ਕਿ ਇਸ ਦੀ ਪਹਿਲਾਂ ਕੀਤੀ ਗਈ 3.7% ਦੀ ਭਵਿੱਖਬਾਣੀ ਤੋਂ ਵੱਧ ਹੈ। ਮੈਕਲਮ ਨੇ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਨੌਕਰੀ ਦੇ ਮਜ਼ਬੂਤ ਵਾਧੇ, ਕੈਨੇਡਾ ਦੀ ਆਰਥਿਕ ਰਿਕਵਰੀ ਨੂੰ ਉੱਚ ਪੱਧਰ ਤੱਕ ਲਿਜਾਣ ਦੇ ਲਈ ਉੱਚ ਟੀਕਾਕਰਨ ਦਰਾਂ ਵੱਲ ਵੀ ਇਸ਼ਾਰਾ ਕੀਤਾ, ਪਰ ਨਾਲ ਹੀ ਨੋਟ ਕੀਤਾ ਕਿ ਘੱਟ ਤਨਖਾਹ ਵਾਲੇ ਖੇਤਰਾਂ ਦੇ ਵਿੱਚ ਰੁਜ਼ਗਾਰ ਦਰ ਲਗਾਤਾਰ ਪਛੜ ਰਹੀ ਹੈ। However, the recovery of low-wage jobs continues to lag. Many people are working many fewer hours than they would like, and the large number of people who have been unemployed for more than 6 months remains a concern. Slack remains in the labor market. But even as the unemployment rate is still well above pre-pandemic levels, job vacancies have risen sharply. This is unusual. Our recent Business Outlook survey indicates that labor shortages have intensified in 2 areas. The first is shortages of skilled trades and digital workers. This is a challenge that existed before the pandemic as well. The second is more pandemic related.
As service businesses like restaurants and stores reopened this summer, many had trouble hiring workers quickly enough to meet the surge in demand. Part of this reflects the reality that it simply takes time for companies to find workers with the right skills and for workers to find the right jobs. Repeated closures in some tech sectors and the challenges of working in high-contact jobs during a pandemic may also be affecting the workforce. About half of the unemployed workers who responded to the recent Canadian survey of consumer expectations said they're considering a move to a different industry. ਸਟੈਟਿਸਟਿਕਸ ਕੈਨੇਡਾ ਵੱਲੋਂ ਦਿੱਤੇ ਗਏ ਡੇਟਾ ਦੇ ਅਨੁਸਾਰ ਇਸ ਸਮੇਂ ਕੈਨੇਡਾ ਵਿੱਚ ਮਹਿੰਗਾਈ ਦੀ ਦਰ 4.4% ਹੈ, ਜਦਕਿ ਅਗਸਤ ਦੇ ਵਿੱਚ 4.1% ਸੀ। ਸੈਂਟਰਲ ਬੈਂਕ ਨੂੰ ਇਹ ਉਮੀਦ ਹੈ ਕਿ ਇਸ ਸਾਲ ਦੇ ਅੰਤ ਤੱਕ ਮਹਿੰਗਾਈ ਦਰ 5% ਤੱਕ ਪਹੁੰਚ ਜਾਵੇਗੀ, ਜੋ ਕਿ ਪਹਿਲਾਂ ਲਗਾਏ ਗਏ ਅੰਦਾਜ਼ੇ ਨਾਲੋਂ 2% ਵੱਧ ਹੈ। ਕੈਨੇਡੀਅਨਜ਼ ਨੇ ਵੀ ਇਹ ਮਹਿਸੂਸ ਕੀਤਾ ਕਿ ਮੀਟ, ਡੇਅਰੀ ਵਾਲੀਆਂ ਵਸਤਾਂ, ਗੈਸ, ਵਹੀਕਲ ਸਭ ਕੁਝ ਮਹਿੰਗਾ ਹੋ ਗਿਆ। ਉਹਨਾਂ ਆਖਿਆ ਕਿ ਅਸੀਂ ਕੈਨੇਡੀਅਨਜ਼ ਨੂੰ ਇਹ ਯਕੀਨ ਦਿਵਾਉਣਾ ਚਾਹੁੰਦੇ ਹਾਂ ਕਿ ਅਸੀਂ ਮਹਿੰਗਾਈ ਨੂੰ ਕਾਬੂ ਵਿੱਚ ਹੀ ਰੱਖਾਂਗੇ, ਇਸ ਲਈ ਅਸੀਂ ਮਹਿੰਗਾਈ ਦਰ ਨੂੰ ਟਰੈਕ ਉੱਤੇ ਲੈ ਕੇ ਆਉਣ ਦੇ ਲਈ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਬੈਂਕ ਦੇ ਵੱਲੋਂ ਵਿਆਜ ਦਰਾਂ ਪਹਿਲਾਂ ਵਰਗੀਆਂ ਹੀ ਰੱਖੀਆਂ ਗਈਆਂ ਤੇ ਪਹਿਲਾਂ ਬੈਂਕ ਆਫ ਕੈਨੇਡਾ ਨੇ ਇਹਨਾਂ ਵਿਆਜ ਦਰਾਂ ਦੇ ਵਿੱਚ 2023 ਵਿੱਚ ਵਾਧਾ ਹੋਣ ਦੀ ਗੱਲ ਆਖੀ ਸੀ, ਪਰ ਹੁਣ ਮੌਜੂਦਾ ਸਥਿਤੀ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮੈਕਲਮ ਗਵਰਨਰ ਬੈਂਕ ਆਫ ਕੈਨੇਡਾ ਦੇ ਗਵਰਨਰ ਨੇ ਕਿਹਾ ਕਿ ਹੁਣ ਇਹ ਵਾਧਾ 2022 ਵਿੱਚ ਵੀ ਹੋ ਸਕਦਾ ਹੈ। ਸੋ ਵਿਆਜ ਦੀਆਂ ਦਰਾਂ ਜਿਹੜੀਆਂ ਕਾਫੀ ਲੰਮੇ ਸਮੇਂ ਤੋਂ 0.25% ਦੇ ਉੱਤੇ ਰੱਖੀਆਂ ਗਈਆਂ, ਇਹ 2022 ਯਾਨੀ ਕਿ ਮੂਰਲੇ ਸਾਲ ਦੇ ਵਿੱਚ ਵੱਧ ਹੋ ਸਕਦੀਆਂ। ਹਾਊਸਿੰਗ ਮਾਰਕੀਟ ਉੱਤੇ ਮਹਿੰਗਾਈ ਦਾ ਅਸਰ ਪੈ ਰਿਹਾ ਹੈ। ਪਿਛਲੇ ਸਾਲ ਘਰਾਂ ਦੀਆਂ ਕੀਮਤਾਂ 14.4% ਵੱਧ ਗਈਆਂ ਸੀ, ਪਰ ਗਵਰਨਰ ਨੇ ਕਿਹਾ ਕਿ ਘੱਟ ਵਿਆਜ ਦਰਾਂ ਕਾਰਨ ਘਰਾਂ ਦੀ ਡਿਮਾਂਡ ਕਾਫੀ ਜ਼ਿਆਦਾ ਵਧੀ ਹੈ। ਬੈਂਕ ਆਫ ਕੈਨੇਡਾ ਦਾ ਕਹਿਣਾ ਹੈ ਕਿ ਪਹਿਲਾਂ ਕੀਤੀ ਪੇਸ਼ਨਗੋਈ ਤੋਂ ਉਲਟ ਮਹਿੰਗਾਈ ਪਹਿਲਾਂ ਨਾਲੋਂ ਵੱਧ ਸਮੇਂ ਦੇ ਲਈ ਰਹੇਗੀ। ਬੈਂਕ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਵਿਆਜ ਦਰਾਂ ਵਿੱਚ ਵਾਧਾ ਵੀ ਉਮੀਦ ਨਾਲੋਂ ਪਹਿਲਾਂ ਹੀ ਹੋਵੇਗਾ। ਬੈਂਕ ਨੇ ਆਖਿਆ ਕਿ ਸਾਲਾਨਾ ਮਹਿੰਗਾਈ ਦਰ ਵਿੱਚ ਵਾਧਾ ਸਾਰਾ ਸਾਲ ਬਣਿਆ ਰਹੇਗਾ ਤੇ ਔਸਤਨ ਇਹ 4.7% ਰਹੇਗਾ, यानी कि होर वध सकदा है। 5 तो घटेगा पर 4.75%। हाल की घड़ी 4.4% तो थोड़ा वध दस्सिया गया, पर 4.75% तक बनया रहेगा। इस तो घटन की उम्मीद नहीं है। अगले साल इस दे 3.4% रहन की संभावना बनी हुई है, पर यह 3.4% ते आवेगा जां नहीं ये अगला साल दसेगा। तो फिर 2023 तक ये 2% तक मुड़ आवेगा। हुण लगातार घटन की गल की जा रही है, पर सप्लाई दी चेन का की बनेगा। चीज़ों दी कीमतां विच वाधा होण पिछे सप्लाई चेन विच पैण वाले अड़िके जिहड़े ने उस जिम्मेवार ने। इस नाल कंपनियां लई कीमतां वधियां ने ते जिन्हां वस्तां दी वधेरे डिमांड है उन्हां दी सप्लाई सीमित होई है। बैंक नूं यह भी डर है कि इस साल के अंत में सप्लाई संबंधी दिक्कतां होर भी वध सकदियां। उन्हां आख्या कि असीं जाणदे हां कि उच्चियां कीमतां कैनेडा वासियां लई चुनौतीपूर्ण ने, जिस करके उन्हां लई अपना बिल्लां नूं पूरा करना मुश्किल हो रहा है। तो उन्होंने कहा कि मैं यकीन दिवाना चाहता हाँ कि महंगाई अज जिन्नी उच्ची नहीं रहेगी, भावें इसनूं हेठां आउण दे लई समां लगेगा, पर थोड़ा समां तां जरूर लगेगा। Governing Council also spent some time discussing supply chain disruptions. The global shortages of semiconductors and other manufacturing inputs, as well as shipping and other transportation bottlenecks, are affecting production and delaying deliveries of many goods. While we highlighted some of these problems in our July NPR, they are more widespread and look to be more persistent than we anticipated. Quantifying the impact of these supply factors is difficult, but the implication is that there is likely less excess supply in the economy than we thought there would be. We now expect the output gap to close sometime in the middle quarters of 2022, which is earlier than we projected in July. Let me underline that there is more uncertainty than normal about the economy's productive capacity due to the very unusual circumstances of the pandemic. The combination of ongoing supply disruptions and related cost pressures, as well as higher energy prices, is putting upward pressure on many prices around the world. In Canada, inflation is currently running at about 4.5%. We now expect it to rise to close to 5% by the end of this year, before coming back down to around the 2% target by the end of next year. In other words, we continue to expect that inflation will ease back, but relative to our July forecast, it's higher for longer. We know higher prices are challenging Canadians and making it harder for them to cover their bills. I want to assure you that inflation is not going to stay as high as it is today,
even if it's going to take somewhat longer to come down. The Bank of Canada is committed to ensuring that the price increases we're experiencing today don't become ongoing inflation. So far, measures of medium to long-term inflation expectations remain well anchored on the 2% target, and overall wage pressures remain moderate. This suggests that the higher prices are not becoming embedded in expectations of ongoing inflation. As these forces play out, it's our job to bring inflation back to target, and I can assure you we will do that. In view of the continued excess capacity in the economy, my fellow governing council members and I judged that the economy still needs considerable monetary policy support. While we ended QE, we kept our policy interest rate at its lowest level and reaffirmed our commitment to keep it there until slack is absorbed so that the 2% inflation target is sustainably achieved. Based on our current projection, this happens sometime in the middle quarters of 2022. Let me conclude with some additional information on the end of QE and the shift to reinvestment. Following the announcement of our decision this morning, we issued a market notice outlining in detail the changes to our market operations. Because bond maturities are lumpy, we're moving to a monthly rather than a weekly target for our purchases. That target will range between $4 to $5 billion per month. This includes our purchases in both the primary and the secondary markets. As outlined in the market notice, to keep our holdings of Government of Canada bonds roughly stable, we plan to purchase roughly $1 to $2 billion per month in the primary market and roughly $2.5 to $3.5 billion per month in the secondary market. How long the reinvestment phase lasts is a future monetary policy decision. It will depend on the strength of the recovery and the evolution of inflation. But as I indicated in September, it is reasonable to expect that we will be there for a period of time, at least until we raise our policy interest rate. We will continue to provide the appropriate degree of monetary policy stimulus to support the recovery and achieve the inflation target. ਕੰਜ਼ਿਊਮਰ ਪ੍ਰਾਈਸ ਇੰਡੈਕਸ CPI ਦੇ ਅਨੁਸਾਰ 2019 ਦੇ ਆਖਿਰ ਦੇ ਵਿੱਚ ਕੈਨੇਡਾ ਵਿੱਚ ਮਹਿੰਗਾਈ ਦੀ ਸਮੁੱਚੀ ਦਰ 1.95% ਤੇ ਚੱਲ ਰਹੀ ਸੀ ਤੇ ਅੱਗੇ ਵਧਣ ਤੋਂ ਪਹਿਲਾਂ ਮਹਿੰਗਾਈ ਤੇ ਰਹਿਣ ਸਹਿਣ ਦੀ ਲਾਗਤ ਦੀ ਪਰਿਭਾਸ਼ਾ ਨੂੰ ਜੇ ਸਮਝ ਲਿਆ ਜਾਵੇ ਕਿ ਮਹਿੰਗਾਈ ਹੈ ਕੀ ਬੈਂਕ ਆਫ ਕੈਨੇਡਾ ਦੇ ਅਨੁਸਾਰ ਸਮੇਂ ਦੇ ਨਾਲ ਵਸਤੂਆਂ ਤੇ ਸੇਵਾਵਾਂ ਦੀਆਂ ਕੀਮਤਾਂ ਦੇ ਔਸਤ ਪੱਧਰ ਵਿੱਚ ਲਗਾਤਾਰ ਵਾਧੇ ਵਜੋਂ ਮਹਿੰਗਾਈ ਨੂੰ ਪਰਿਭਾਸ਼ਿਤ ਕੀਤਾ ਜਾਂਦਾ ਹੈ ਵਿਸ਼ੇਸ਼ ਤੌਰ ਤੇ ਮਹਿੰਗਾਈ ਦੀ ਦਰ ਪਿਛਲੇ 12 ਮਹੀਨਿਆਂ ਵਿੱਚ ਵਸਤੂਆਂ ਦੀ ਕੀਮਤ ਵਿੱਚ ਵਾਧੇ ਦੁਆਰਾ ਮਾਪੀ ਜਾਂਦੀ ਹੈ ਮਹਿੰਗਾਈ ਇੱਕ ਛੋਟਾ ਜਿਹਾ ਲਫ਼ਜ਼ ਹੈ ਪਰ ਇਸ ਦੀ ਸੀਮਾ ਵਿਸ਼ਾਲ ਹੈ ਜਿਵੇਂ ਕਿ ਵਸਤੂਆਂ ਤੇ ਸੇਵਾਵਾਂ ਦੀ ਕੀਮਤ ਵੱਧਦੀ ਹੈ ਡਾਲਰ ਦੀ ਖਰੀਦ ਸ਼ਕਤੀ ਘਟਦੀ ਹੈ ਹੁਣ ਸਧਾਰਨ ਸ਼ਬਦਾਂ 'ਚ ਗੱਲ ਕਰੀਏ 1 ਗੈਲਨ ਦੁੱਧ ਜਿਸ ਦੀ ਕੀਮਤ ਇੱਕ ਵਾਰ $4.49 ਸੀ ਤੇ ਹੁਣ ਇਸ ਦੀ ਕੀਮਤ ਲਗਭਗ $5.69 ਹੋ ਗਈ ਹੈ ਇਹ ਕਿਸੇ ਸੂਬੇ 'ਚ ਵੱਧ ਸਕਦੀ ਹੈ ਕਿਸੇ ਸੂਬੇ ਦੇ ਵਿੱਚ ਘਟ ਸਕਦੀ ਹੈ ਪਰ ਉਦਾਹਰਨ ਦੇ ਤੌਰ ਤੇ ਦੇਖਿਆ ਜਾਵੇ ਤਾਂ ਇਸ ਦੀ ਕੀਮਤ ਵੀ ਵਧੀ ਹੈ ਥੋੜੀਆਂ ਕੀਮਤਾਂ ਹਰ ਚੀਜ਼ ਦੀਆਂ ਵਧੀਆਂ ਰਹਿਣ ਸਹਿਣ ਦੀ ਲਾਗਤ ਦੀ ਗੱਲ ਕਰੀਏ ਤਾਂ ਰਹਿਣ ਸਹਿਣ ਦੀ ਲਾਗਤ ਭੋਜਨ ਰਿਹਾਇਸ਼ ਆਵਾਜਾਈ ਟੈਕਸ ਸਿਹਤ ਸੰਭਾਲ ਸਮੇਤ ਜੀਵਨ ਦੇ ਕਈ ਮਿਆਰ ਹੈ ਜਿਹੜੇ ਔਸਤ ਲਾਗਤ ਨੂੰ ਦਰਸਾਉਂਦੇ ਆ ਰਹਿਣ ਦੀ ਲਾਗਤ ਅਕਸਰ ਵੱਖ-ਵੱਖ ਸਥਾਨਾਂ ਵਿੱਚ ਵੱਖ-ਵੱਖ ਆਮਦਨੀ ਲੋੜਾਂ ਦੀ ਤੁਲਨਾ ਕਰਨ ਦੇ ਲਈ ਵਰਤੀ ਜਾਂਦੀ ਹੈ ਫੋਰ ਐਗਜ਼ਾਮਪਲ ਇੱਕ ਸ਼ਹਿਰ ਵਿੱਚ ਰਹਿਣ ਦੀ ਲਾਗਤ $5200 ਹੈ ਪ੍ਰਤੀ ਮਹੀਨਾ ਤੇ ਦੂਜੇ ਸ਼ਹਿਰ ਵਿੱਚ ਇਸ ਦੀ ਲਾਗਤ $6700 ਪ੍ਰਤੀ ਮਹੀਨਾ ਜੋ ਕਿ ਹੁਣ 27% ਦੂਜੇ ਸ਼ਹਿਰ ਦੇ ਵਿੱਚ ਮਹਿੰਗਾ ਹੋ ਗਿਆ ਅਗਸਤ 2021 ਦੇ ਵਿੱਚ ਮਹਿੰਗਾਈ ਦੀ ਦਰ 4.1% ਤੱਕ ਪਹੁੰਚ ਗਈ ਤੇ 13 ਸਾਲਾਂ ਤੋਂ ਵੱਧ ਸਮੇਂ ਵਿੱਚ ਸਭ ਤੋਂ ਵੱਡੇ ਸਾਲਾਨਾ ਵਾਧੇ ਵਜੋਂ ਦਰਜ ਕੀਤੀ ਗਈ ਹੈ ਇੱਕ ਸੂਬੇ ਦੇ ਵਿੱਚ ਘੱਟੋ ਘੱਟ ਮਿਨੀਮਮ ਵੇਜ ਘੱਟ ਹੈ ਦੂਜੇ ਸੂਬੇ ਦੇ ਵਿੱਚ ਡਿਫਰੈਂਟ ਹੋ ਸਕਦੀ ਹੈ ਹੁਣ ਬ੍ਰਿਟਿਸ਼ ਕੋਲੰਬੀਆ ਦੇ ਵਿੱਚ $16 ਤੱਕ ਪਹੁੰਚ ਗਈ ਹੈ ਪਰ ਉਧਰ ਹੁਣ ontario ਵਾਲਿਆਂ ਨੇ ਪਿਛਲੇ ਹਫ਼ਤੇ ਹੀ $15 ਕਰ ਦਿੱਤੀ ਹੈ ਪਰ ਹਜੇ ਵੀ ਸਵਾਲ ਉੱਠ ਰਹੇ ਨੇ ਸਵਾਲ ਇਹ ਪੁੱਛੇ ਜਾ ਰਹੇ ਨੇ ਕਿ ਮਿਨੀਮਮ ਵੇਜ ਦੇ ਵਿੱਚ ਤੁਸੀਂ ਗੁਜ਼ਾਰਾ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ ਕਿਸ ਤਰ੍ਹਾਂ ਦੇ ਨਾਲ ਮਿਨੀਮਮ ਵੇਜ ਨਿਰਧਾਰਿਤ ਕੀਤੀ ਜਾਂਦੀ ਹੈ ਮਹਿੰਗਾਈ ਦੇ ਨਾਲ ਸਪਲਾਈ ਦੇ ਨਾਲ ਡਿਮਾਂਡ ਦੇ ਨਾਲ ਪਰ ਮਿਨੀਮਮ ਵੇਜ ਅਜੇ ਵੀ ਬਹੁਤ ਘੱਟ ਨੇ ਵੱਖ-ਵੱਖ ਸੂਬਿਆਂ ਦੇ ਵਿੱਚ I'm Tiff Macklem. I'm a dad, I'm a husband. I like sports, especially outdoor sports. I'm also the governor of the Bank of Canada. What is inflation? Imagine you're saving up to buy something. Maybe you want to buy a new cell phone. They're expensive. It's going to take a while to save up enough money to buy one. And then you go and you buy one and you discover the price has gone up. You can't afford it anymore. Well, when prices of most goods and services are going up, that's inflation.
What's the problem with inflation? When there's too much inflation, prices tend to move around a lot, and it's hard to plan. It's hard to know how much you need to save to buy things. When inflation's too high, it messes up how the economy works, and that's bad for everyone. How do you stay on top of that? At the Bank of Canada, we spend a lot of time analyzing the forces at work on the economy, and that helps us anticipate where inflation's going so we can get ahead of it and try and keep inflation close to the 2% target. 2% inflation is a little bit like the story of Goldilocks and the Three Bears. 2% is not too hot, it's not too cold. When inflation's too hot or too high, prices are going up, they're unpredictable, and it's hard to plan. When inflation's too low or too cold, the economy is usually struggling. There's not enough spending. There's not enough jobs in the economy. What we've found is that by keeping inflation around 2%, the economy is well balanced and it's creating growth and jobs for Canadians. Have we ever had really high inflation? Back in the 1970s, when I was a teenager, inflation was more than 10%. And I didn't really understand inflation, but what I could see was it seemed to make everybody angry. There were a lot of worker strikes. Everybody seemed to feel ripped off, that their paycheck didn't buy as much as they thought it should. In 1991, the Bank of Canada began targeting inflation. And since then, inflation has been very stable and much more predictable around its 2% target. That's helped the economy work better. We work for Canadians to control inflation, and that's a pretty cool job. ਬਹੁਤ ਲੋਕ ਆਪਣੇ ਰੋਜ਼ਾਨਾ ਜੀਵਨ ਵਿੱਚ ਰਹਿਣ ਸਹਿਣ ਦੀ ਲਾਗਤ ਵਧਣ ਦੇ ਪ੍ਰਭਾਵਾਂ ਨੂੰ ਮਹਿਸੂਸ ਕਰਦੇ ਆ, ਪਰ ਵੱਧਦੀਆਂ ਕੀਮਤਾਂ ਨੇ ਮੱਧ ਸ਼੍ਰੇਣੀ ਨੂੰ ਸਖਤ ਮਾਰ ਪਹੁੰਚਾਈ ਹੈ। ਮੀਡੀਅਮ ਸ਼੍ਰੇਣੀ ਜਿਹੜੀ ਹੈ ਉਹ ਜ਼ਿਆਦਾ ਇਸ ਮਹਿੰਗਾਈ ਦੀ ਮਾਰ ਥੱਲੇ ਆਏ ਨੇ। ਘੱਟ ਤਨਖਾਹ ਵਾਲਿਆਂ ਦੇ ਲਈ ਹੋਰ ਵੀ ਔਖਾ ਹੈ। ਉੱਚ ਭੋਜਨ, ਗੈਸੋਲੀਨ ਤੇ ਉਪਭੋਗਤਾ ਲਾਗਤਾਂ ਦਾ ਮਤਲਬ ਹੈ ਬਚਤ ਜਾਂ ਅਖਤਿਆਰੀ ਖਰਚਿਆਂ ਦੇ ਲਈ ਘੱਟ ਪੈਸਾ। ਹਾਲਾਤ ਤੇ ਕਾਬੂ ਕਰਨ ਲਈ ਖਪਤਕਾਰ ਘੱਟ ਖਰੀਦਦੇ ਨੇ, ਸਸਤਾ ਸਮਾਨ ਖਰੀਦਦੇ ਨੇ ਜਾਂ ਸੌਦੇਬਾਜ਼ੀ ਕਰਦੇ ਨੇ। ਜਦੋਂ ਤੁਹਾਡਾ ਪੇਚੈਕ ਸਮਾਨਦਾਰ ਤੇ ਨਹੀਂ ਵਧ ਰਿਹਾ ਤਾਂ ਰਹਿਣ ਦੀ ਵਧ ਰਹੀ ਲਾਗਤ ਨੂੰ ਜਾਰੀ ਰੱਖਣਾ ਖਾਸ ਤੌਰ ਤੇ ਮੁਸ਼ਕਲ ਹੁੰਦਾ ਹੈ। ਪਰ ਇੱਥੇ ਇੱਕ ਚੰਗੀ ਖਬਰ ਵੀ ਹੈ। ਸਟੈਟਿਸਟਿਕਸ ਕੈਨੇਡਾ ਦੇ ਸਰਵੇ ਦੇ ਅਨੁਸਾਰ ਇੰਪਲੋਇਮੈਂਟ, ਪੇਰੋਲ ਤੇ ਵੇਜ ਦੇ ਅਨੁਸਾਰ ਜੁਲਾਈ 2020 ਦੇ ਮੁਕਾਬਲੇ ਜੁਲਾਈ 2021 ਦੇ ਵਿੱਚ ਫੁੱਲ ਟਾਈਮ ਵੇਤਨ ਕਮਾਉਣ ਵਾਲਿਆਂ ਦੀ ਔਸਤ ਹਫ਼ਤਾਵਾਰ ਕਮਾਈ ਵਿੱਚ ਵਾਧਾ ਹੋਇਆ। ਕਮਾਈ ਦੇ ਅੰਕੜੇ ਕਿਸੇ ਵੀ ਸਰੋਤ ਕਟੌਤੀਆਂ ਤੋਂ ਪਹਿਲਾਂ ਕੁੱਲ ਟੈਕਸਯੋਗ ਤਨਖਾਹ ਤੇ ਆਧਾਰਿਤ ਹੁੰਦੇ ਆ। ਮਹਿੰਗਾਈ ਲਈ ਸਭ ਤੋਂ ਆਮ ਵਿਆਖਿਆ ਸਪਲਾਈ ਤੇ ਮੰਗ ਦੇ ਫ੍ਰੀ ਬਾਜ਼ਾਰ ਤੇ ਸਿਧਾਂਤ ਤੇ ਆਧਾਰਿਤ ਹੁੰਦੀ ਹੈ। ਅਸੀਂ ਸਾਰਿਆਂ ਨੇ ਪੜ੍ਹਿਆ ਇਕਨੋਮਿਕਸ ਦੇ ਵਿੱਚ। ਇੱਕ ਮੁਫਤ ਤੇ ਖੁੱਲੇ ਬਾਜ਼ਾਰ ਵਿੱਚ ਉਦਾਹਰਨ ਦੇ ਲਈ ਜੇਕਰ ਕਾਰੋਬਾਰ ਦਾ ਮਾਲਕ $100 ਦੇ ਵਿੱਚ ਕੋਈ ਚੀਜ਼ ਵੇਚਦਾ ਤੇ ਉਹਨਾਂ ਦੀ ਮੰਗ ਹੋਰ ਵੱਧ ਜਾਂਦੀ ਹੈ, ਜੁੱਤੀਆਂ ਦੀ ਸਪਲਾਈ ਘੱਟ ਹੁੰਦੀ ਹੈ ਤੇ ਮੰਗ ਦੇ ਆਧਾਰ ਤੇ ਮੁੱਲ ਦਾ ਵੀ ਵਾਧਾ ਹੁੰਦਾ ਹੈ। ਕਾਰੋਬਾਰ ਦੇ ਮਾਲਕ ਨੂੰ ਕੀਮਤ ਵਿੱਚ ਵਾਧਾ ਕਰਨਾ ਚਾਹੀਦਾ ਤਾਂ ਕਿ ਉਸ ਚੀਜ਼ ਨੂੰ $150 ਤੇ ਵੇਚਿਆ ਜਾਵੇ, ਕਿਉਂਕਿ ਕੁਝ ਵਸਤੂਆਂ ਪਿੱਛੇ ਬਹੁਤ ਜ਼ਿਆਦਾ ਪੈਸਾ ਲੱਗਦਾ। ਜਿਵੇਂ ਜਿਵੇਂ ਮੰਗ ਵੱਧਦੀ ਹੈ, ਸਪਲਾਈ ਵਧਾਉਣੀ ਪੈਂਦੀ ਹੈ। ਸਪਲਾਈ ਵਧਾਉਣ ਦੇ ਲਈ ਜ਼ਿਆਦਾ ਵਰਕਰ ਲਾਉਣੇ ਪੈਂਦੇ ਆ, ਜ਼ਿਆਦਾ ਵਰਕਰ ਦੇ ਲਈ ਉਹਨਾਂ ਨੂੰ ਵੇਜਸ ਦੇਣੀਆਂ ਪੈਂਦੀਆਂ। ਉਹਨਾਂ ਦੀ ਵੇਜਸ ਵਧੇਗੀ ਤਾਂ ਚੀਜ਼ ਦੀ ਕੀਮਤ ਵੀ ਵਧੇਗੀ। ਇਹ ਸਿਧਾਂਤ ਉਦੋਂ ਲਾਗੂ ਹੁੰਦਾ ਜਦੋਂ ਪੈਸੇ ਦਾ ਬਹੁਤ ਜ਼ਿਆਦਾ ਸੰਚਾਰ ਹੁੰਦਾ, ਨਕਦ ਜਾਂ ਕ੍ਰੈਡਿਟ ਦੋਵੇਂ ਰੂਪਾਂ ਦੇ ਵਿੱਚ। ਦੂਜਾ ਸਿਧਾਂਤ ਹੈ ਲਾਗਤ। ਲਾਗਤ ਪੁਸ਼ ਉਹ ਹੁੰਦਾ ਜੋ ਦੱਸਦਾ ਹੈ ਕਿ ਜਦੋਂ ਕੱਚੇ ਮਾਲ ਤੇ ਕਿਰਤ ਦੀਆਂ ਕੀਮਤਾਂ ਦੇ ਵਿੱਚ ਯਾਨੀ ਕਿ ਮਜ਼ਦੂਰੀ ਦੇ ਵਿੱਚ ਵਾਧਾ ਹੁੰਦਾ ਤਾਂ ਵਸਤੂਆਂ ਤੇ ਸੇਵਾਵਾਂ ਦੀਆਂ ਕੀਮਤਾਂ 'ਚ ਵਾਧਾ ਹੁੰਦਾ। ਉਦਾਹਰਨ ਦੇ ਲਈ ਜੇਕਰ ਕੋਈ ਕਾਰੋਬਾਰੀ ਮਾਲਕ $5 ਦੇ ਵਿੱਚ ਕੋਈ ਚੀਜ਼ ਵੇਚਦਾ, ਮੰਨ ਲਓ ਗੁਬਾਰੇ ਵੇਚਦਾ, ਗੁਬਾਰੇ ਵਿੱਚ ਹੀਲੀਅਮ ਦੇ ਸਿਲੰਡਰ ਦੀ ਕੀਮਤ $10 ਹੈ, ਪਰ ਜੇਕਰ ਹੀਲੀਅਮ ਸਿਲੰਡਰ ਦੀ ਕੀਮਤ $20 ਤੱਕ ਵੱਧ ਜਾਂਦੀ ਹੈ ਤਾਂ ਕਾਰੋਬਾਰੀ ਮਾਲਕ ਨੂੰ ਗੁਬਾਰਿਆਂ ਦੀ ਵਿਕਰੀ ਦੀ ਕੀਮਤ $5 ਤੋਂ $10 ਤੱਕ ਵਧਾਉਣ ਦੇ ਲਈ ਦਬਾਅ ਪਾਇਆ ਜਾ ਸਕਦਾ, ਕਿਉਂਕਿ ਜੋ ਅਸੀਂ ਪਿੱਛੇ ਰॉ ਮਟੀਰੀਅਲ ਦੀ ਗੱਲ ਕਰਦੇ ਹਾਂ, ਰॉ ਮਟੀਰੀਅਲ ਹੀ ਮਹਿੰਗਾ ਆਉਂਦਾ ਤਾਂ ਅੱਗੇ ਜਿਹੜੀ ਚੀਜ਼ ਬਣ ਕੇ ਜਾਣੀ ਆ ਉਹ ਵੀ ਮਹਿੰਗੀ ਜਾਏਗੀ। ਸਰਕਾਰਾਂ ਸਰਕੂਲੇਸ਼ਨ ਦੇ ਵਿੱਚ ਪੈਸੇ ਦੀ ਮਾਤਰਾ ਨੂੰ ਕਿਵੇਂ ਵਧਾਉਣੀਆਂ ਨੇ? ਹੋਰ ਪੈਸੇ ਛਾਪ ਕੇ। ਇਹ ਪੈਸੇ ਦੀ ਸਪਲਾਈ ਨੂੰ ਵਧਾਉਣ ਦਾ ਸਿੱਧਾ ਤਰੀਕਾ ਹੈ। ਸਰਕਾਰਾਂ ਕਈ ਵਾਰ ਇਹ ਰਸਤਾ ਇਖਤਿਆਰ ਕਰਦੀਆਂ ਨੇ, ਬਸ ਹੋਰ ਬੈਂਕ ਨੋਟ ਛਾਪ ਸਕਦੀਆਂ ਨੇ ਤੇ ਉਹਨਾਂ ਨੂੰ ਆਰਥਿਕਤਾ ਦੇ ਵਿੱਚ ਸ਼ਾਮਿਲ ਕਰ ਸਕਦੀਆਂ ਨੇ, ਜਿਵੇਂ ਕਿ ਸਰਕਾਰ ਨੇ ਮਹਾਮਾਰੀ ਦੀ ਸ਼ੁਰੂਆਤ ਦੇ ਵਿੱਚ ਕੀਤਾ। ਵੱਧ ਰਿਹਾ ਸਰਕਾਰੀ ਕਰਜ਼ਾ ਇਹ ਥੋੜਾ ਹੋਰ ਗੁੰਝਲਦਾਰ ਹੈ, ਇਸ ਲਈ ਅਸੀਂ ਸਾਰੇ ਵੇਰਵਿਆਂ ਤੋਂ ਹਟ ਕੇ ਸੰਖੇਪ ਵਿੱਚ ਦੱਸਦੇ ਹਾਂ ਕਿ ਸਰਕਾਰਾਂ ਸਰਕੂਲੇਸ਼ਨ ਵਿੱਚ ਪੈਸੇ ਦੀ ਸਪਲਾਈ ਵਿੱਚ ਵਾਧਾ ਕਰਨ ਦੇ ਲਈ ਹੋਰ ਵਿਦੇਸ਼ੀ ਪੈਸਾ ਉਧਾਰ ਲੈ ਕੇ ਸਰਕੂਲੇਸ਼ਨ ਵਿੱਚ ਪੈਸੇ ਦੀ ਮਾਤਰਾ ਵਧਾ ਸਕਦੀਆਂ। ਹੁਣ ਸਵਾਲ ਇਹ ਉੱਠਦਾ ਕਿ ਸਰਕਾਰਾਂ ਅਜਿਹਾ ਕਿਉਂ ਕਰਦੀਆਂ? ਸਰਕਾਰਾਂ ਕਈ ਕਾਰਨਾਂ ਕਰਕੇ ਸਰਕੂਲੇਸ਼ਨ ਵਿੱਚ ਪੈਸੇ ਦੀ ਸਪਲਾਈ ਵਧਾਉਂਦੀਆਂ, ਪਰ ਮੁੱਖ ਕਾਰਨ ਸਧਾਰਨ ਹੈ। ਆਰਥਿਕਤਾ ਨੂੰ ਵਧੇਰੇ ਵੱਡਾ ਕਰਨਾ, ਉਤੇਜਿਤ ਕਰਨਾ, ਨੌਕਰੀਆਂ ਪੈਦਾ ਕਰਨਾ।
ਆਪਣੇ ਭਵਿੱਖ ਦੀ ਖਰੀਦ ਸ਼ਕਤੀ ਤੇ ਮੁਨਾਫੇ ਨੂੰ ਮਹਿੰਗਾਈ ਤੋਂ ਕਿਵੇਂ ਬਚਾਉਣਾ ਹੈ, ਇਹ ਸਾਰਿਆਂ ਦਾ ਫਰਜ਼ ਹੈ। ਸਰਕਾਰਾਂ ਦੇ ਫਰਜ਼ ਹੈ, ਸਾਡਾ ਖੁਦ ਦਾ ਵੀ ਫਰਜ਼ ਹੈ। ਸਟੈਟਿਸਟਿਕਸ ਕੈਨੇਡਾ ਦੇ ਅਨੁਸਾਰ ਟਰਾਂਸਪੋਰਟੇਸ਼ਨ ਇੰਡੈਕਸ, ਜਿਸ ਵਿੱਚ ਗੈਸ ਦੀਆਂ ਕੀਮਤਾਂ ਸ਼ਾਮਿਲ ਹੈ, ਵਿੱਚ 9% ਦਾ ਵਾਧਾ ਹੋਇਆ। ਸਟੈਟ ਕੈਨ ਦੇ ਅਨੁਸਾਰ ਬੀਤੇ 1 ਸਾਲ ਵਿੱਚ ਗੈਸ ਦੀਆਂ ਕੀਮਤਾਂ ਵਿੱਚ ਤਕਰੀਬਨ 33% ਵਾਧਾ ਹੋ ਚੁੱਕਿਆ। ਟਰਾਂਸਪੋਰਟੇਸ਼ਨ ਵਿੱਚ ਗੈਸ ਦੀਆਂ ਕੀਮਤਾਂ ਵਿੱਚ ਵਾਧੇ ਤੋਂ ਇਲਾਵਾ ਕਾਰਾਂ ਦੀਆਂ ਕੀਮਤਾਂ ਵਿੱਚ ਵਾਧੇ ਨੇ ਵੀ ਮਹਿੰਗਾਈ ਦਰ 'ਚ ਇਜ਼ਾਫਾ ਕੀਤਾ। ਅੰਕੜਿਆਂ ਦੇ ਮੁਤਾਬਿਕ ਨਵੀਆਂ ਕਾਰਾਂ ਦੀਆਂ ਕੀਮਤਾਂ ਵਿੱਚ ਬੀਤੇ ਸਾਲ ਦੇ ਮੁਕਾਬਲੇ 7.2% ਦਾ ਵਾਧਾ ਹੋਇਆ। ਦੁਨੀਆ ਭਰ ਵਿੱਚ ਸੈਮੀਕੰਡਕਟਰਸ ਦੀ ਕਮੀ ਵਿੱਚ ਕਾਰਾਂ ਦੀ ਕੀਮਤ ਦੇ ਵਿੱਚ ਵਾਧਾ ਹੋਇਆ। ਅੰਕੜਿਆਂ ਦੇ ਮੁਤਾਬਿਕ ਰਿਹਾਇਸ਼ੀ ਕੀਮਤਾਂ ਵਿੱਚ 4.8% ਦਾ ਵਾਧਾ, ਖਾਣ ਪੀਣ ਦੀਆਂ ਵਸਤਾਂ ਦੀਆਂ ਕੀਮਤਾਂ ਦੇ ਵਿੱਚ 3.9% ਦਾ ਵਾਧਾ ਹੋਇਆ। ਲਗਭਗ ਹਰ ਕਿਸਮ ਦੇ ਫੂਡ ਦੀਆਂ ਕੀਮਤਾਂ ਦੇ ਵਿੱਚ ਹੀ ਵਾਧਾ ਹੋਇਆ, ਪਰ ਸਭ ਤੋਂ ਵੱਧ 9.5% ਵਾਧਾ ਮੀਟ ਦੀਆਂ ਕੀਮਤਾਂ ਦੇ ਵਿੱਚ ਹੋਇਆ। ਦੁਨੀਆ ਭਰ ਵਿੱਚ ਇਸ ਸਮੇਂ ਬੀਤੇ 10 ਸਾਲਾਂ ਵਿੱਚ ਸਭ ਤੋਂ ਜ਼ਿਆਦਾ ਮਹਿੰਗਾਈ ਹੈ। ਸੰਯੁਕਤ ਰਾਸ਼ਟਰ ਦੇ ਫੂਡ ਐਂਡ ਐਗਰੀਕਲਚਰ ਆਰਗੇਨਾਈਜੇਸ਼ਨ ਨੇ ਕਿਹਾ ਕਿ ਪਿਛਲੇ ਸਾਲ ਦੁਨੀਆ ਭਰ ਵਿੱਚ ਖਾਣ ਪੀਣ ਦੀਆਂ ਚੀਜ਼ਾਂ 30% ਜ਼ਿਆਦਾ ਮਹਿੰਗੀਆਂ ਹੋਈਆਂ। ਸੰਯੁਕਤ ਰਾਸ਼ਟਰ ਯਾਨੀ ਕਿ UN ਦੀ ਇਹ ਰਿਪੋਰਟ ਦੱਸਦੀ ਹੈ ਕਿ ਦੁਨੀਆ ਭਰ ਵਿੱਚ ਅਨਾਜ ਤੇ ਖਾਣ ਵਾਲੇ ਤੇਲ ਦੀਆਂ ਕੀਮਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ। ਅਕਤੂਬਰ ਮਹੀਨੇ ਵਿੱਚ ਹੀ ਸਬਜ਼ੀਆਂ ਤੇ ਤੇਲ ਦੇ ਵਿੱਚ 10% ਦਾ ਉਛਾਲ ਆਇਆ ਸੀ। ਸਪਲਾਈ ਵਿੱਚ ਰੁਕਾਵਟ, ਫੈਕਟਰੀਆਂ ਦਾ ਬੰਦ ਹੋਣਾ, ਰਾਜਨੀਤਿਕ ਤਣਾਅ ਕਾਰਨ ਭਾਅ ਹੋਰ ਵੱਧਦੇ ਜਾ ਰਹੇ ਨੇ। ਸਪਲਾਈ ਤੇ ਡਿਮਾਂਡ ਅਸੀਂ ਹਮੇਸ਼ਾ ਦੇਖੀਏ, ਡਿਮਾਂਡ ਵੱਧਦੀ ਹੈ, ਸਪਲਾਈ ਘਟਦੀ ਹੈ ਤਾਂ ਮਹਿੰਗਾਈ ਵੱਧ ਜਾਂਦੀ ਹੈ। ਬਹੁਤ ਸਾਰੇ ਲੋਕ ਜਦੋਂ ਆਰਥਿਕਤਾ ਦੇ ਵਿੱਚ ਬਦਲਾਅ ਦੇਖਦੇ ਆ, ਉਹ ਜਾਣਦੇ ਨਹੀਂ ਕਿ ਆਪਣੇ ਫੰਡ ਦੇ ਨਾਲ ਕਿਵੇਂ ਨਜਿੱਠਣਾ ਹੈ, ਉਹਨਾਂ ਨੇ ਕਿਵੇਂ ਨਿਵੇਸ਼ ਕਰਨਾ ਹੈ, ਕੀ ਖਰੀਦਣਾ ਹੈ। ਤੇ ਸਰਕਾਰਾਂ ਦੇ ਵੀ ਫਰਜ਼ ਹੈ ਕਿ ਸਪਲਾਈ ਤੇ ਡਿਮਾਂਡ ਦਾ ਪਾੜਾ ਘਟਾਇਆ ਜਾਵੇ। ਹੁਣ ਦੀ ਮਹਿੰਗਾਈ ਦਾ ਸਿਰਾ ਕੋਵਿਡ ਨੂੰ ਜਾ ਰਿਹਾ। ਸਰਕਾਰਾਂ ਕਹਿੰਦੀਆਂ ਕਿ ਬੈਂਕਾਂ ਦੇ ਨਾਲ ਰਲ ਕੇ ਅਸੀਂ ਹੋਰ ਘੱਟ ਵਿਆਜ ਦੇ ਉੱਤੇ ਪੈਸਾ ਮਾਰਕੀਟ ਦੇ ਵਿੱਚ ਲੈ ਕੇ ਆ ਰਹੇ ਹਾਂ, ਨੌਕਰੀਆਂ ਵਧਾ ਰਹੇ ਹਾਂ। ਨੌਕਰੀਆਂ ਬੇਸ਼ੱਕ ਵੱਧ ਰਹੀਆਂ ਨੇ, ਪਰ ਫਿਰ ਵੀ ਆਰਥਿਕਤਾ ਮੁੜ ਲੀਹ ਦੇ ਉੱਤੇ ਨਹੀਂ ਆ ਰਹੀ। ਹੁਣ ਦੇਖਣਾ ਬਣਦਾ ਹੈ ਕਿ ਆਮ ਹਾਲਾਤ ਬਣਦੇ ਨੇ ਜਾਂ ਨਹੀਂ, ਕਦੋਂ ਤੱਕ ਮਹਿੰਗਾਈ ਰਹਿੰਦੀ ਹੈ, ਕਿਉਂਕਿ ਸਿਆਸਤਦਾਨਾਂ ਨੂੰ ਲੋਕ ਪੁੱਛਣ ਲੱਗ ਗਏ ਨੇ ਕਿ ਮਿਨੀਮਮ ਵੇਜ ਤੇ ਤੁਸੀਂ ਗੁਜ਼ਾਰਾ ਕਰਕੇ ਦਿਖਾਓ। ਕੀ ਤੁਸੀਂ ਮਿਨੀਮਮ ਵੇਜ ਤੇ ਗੁਜ਼ਾਰਾ ਕਰ ਸਕਦੇ ਹੋ? ਜੇ ਤੁਸੀਂ ਕਰ ਸਕਦੇ ਹੋ ਤਾਂ ਅਸੀਂ ਵੀ ਕਰ ਸਕਦੇ ਹਾਂ, ਪਰ ਜੇ ਨਹੀਂ ਤਾਂ ਸਾਡੇ ਲਈ ਹੋਰ ਰਾਹ ਕੀ ਹੋ ਸਕਦੇ ਨੇ? ਮਿਨੀਮਮ ਵੇਜ ਕਿਸ ਤਰ੍ਹਾਂ ਵਧਾਈ ਜਾਵੇਗੀ? ਕਿਸ ਤਰ੍ਹਾਂ ਇਹ ਪਾੜਾ ਮਹਿੰਗਾਇਆ ਜਾਵੇਗਾ? ਕਦੋਂ ਤੱਕ ਮਹਿੰਗਾਈ ਰਹੇਗੀ? ਇਸੇ ਤਰ੍ਹਾਂ ਇਹ ਰਿਕਾਰਡ ਤੋੜਦੀ ਰਹੇਗੀ ਜਾਂ ਇਹਨੂੰ ਠੱਲ ਪਵੇਗੀ? ਬੈਂਕ ਆਫ ਕੈਨੇਡਾ ਨੇ ਤਾਂ ਕਹਿ ਦਿੱਤਾ ਕਿ ਅਗਲੇ ਸਾਲ ਥੋੜੀਆਂ ਘਟਣਗੀਆਂ ਤੇ 2023 ਦੇ ਵਿੱਚ ਮਹਿੰਗਾਈ ਦਰ ਸਥਿਰ ਇੱਕ ਬੈਲੈਂਸ ਲੈਵਲ ਦੇ ਉੱਤੇ ਆ ਜਾਵੇਗੀ। ਆਉਣ ਵਾਲਾ ਸਮਾਂ ਦੱਸੇਗਾ ਕਿ ਮਹਿੰਗਾਈ ਕਿੱਥੇ ਜਾਂਦੀ ਹੈ, ਪਰ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ਸਾਂਝਾ ਟੀਵੀ। ਮੈਨੂੰ ਅਰਸ਼ਦੀਪ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।